अस्सलाम वालेकुम ਦੋਸਤੋ, ਅੱਜ ਅਸੀਂ ਕੰਪੇਅਰ ਕਰਨ ਲੱਗੇ ਹਾਂ ਇਲੈਕਟ੍ਰਿਕ ਸਕੂਟੀ ਤੇ ਪੈਟਰੋਲ ਬਾਈਕ ਨੂੰ ਤੇ ਵੇਖਦੇ ਹਾਂ ਕਿ ਪਾਕਿਸਤਾਨ ਵਿੱਚ ਕਿਹੜੀ ਚੀਜ਼ ਜ਼ਿਆਦਾ ਫਾਇਦਾਮੰਦ ਹੈ। ਅੱਜ ਕੱਲ੍ਹ ਦੇ ਹਾਲਾਤ ਵੀ ਤੁਹਾਡੇ ਸਾਹਮਣੇ ਨੇ ਤੇ ਲੋਕ ਇਲੈਕਟ੍ਰਿਕ ਸਕੂਟੀ ਵਾਲੇ ਪਾਸੇ ਵੀ ਜਾ ਰਹੇ ਨੇ ਤੇ ਲੇਕਿਨ ਉਹ ਪਰੇਸ਼ਾਨ ਨੇ ਕਿ ਇਹਦੇ ਬਾਰੇ 'ਚ ਸਾਨੂੰ ਕੋਈ ਸਹੀ ਹਕੀਕਤ ਦੱਸੇ ਕਿ ਅਸੀਂ ਫੈਸਲਾ ਕਰਨਾ ਸਾਡੇ ਵਾਸਤੇ ਆਸਾਨ ਹੋ ਜਾਏ। ਤੇ ਤੁਸੀਂ ਵੀ ਇਹ ਸੋਚ ਰਹੇ ਹੋਗੇ ਕਿ ਪੈਟਰੋਲ ਤੋਂ ਛੁਟਕਾਰਾ ਕਿਸ ਤਰ੍ਹਾਂ ਲਿਆ ਜਾਵੇ। ਤੇ ਇਸ ਵਾਸਤੇ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਕਿ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਰੀਅਲ ਖਰਚਾ, ਪਰਫਾਰਮੈਂਸ, ਡੇਲੀ ਯੂਜ਼ ਇਹ ਸਭ ਕੁਝ ਸਿੰਪਲ ਤਰੀਕੇ ਨਾਲ ਪੇਸ਼ ਕਰਾਂਗਾ ਕਿ ਤਾਂ ਕਿ ਤੁਹਾਡੇ ਵਾਸਤੇ ਫੈਸਲਾ ਕਰਨਾ ਆਸਾਨ ਹੋ। ਸਭ ਤੋਂ ਪਹਿਲੇ ਤੇ ਇੰਪੋਰਟੈਂਟ ਗੱਲ ਇਹ ਹੈ ਕਿ ਰੋਜ਼ ਦਾ ਤੁਸੀਂ ਖਰਚਾ ਦੇਖਣਾ ਹੈ। ਪੈਟਰੋਲ ਬਾਈਕ ਅਗਰ ਰੋਜ਼ ਤੁਸੀਂ 20 ਤੋਂ 30 ਕਿਲੋਮੀਟਰ ਚਲਾਉਂਦੇ ਹੋ ਤੇ ਅੱਜ ਕੱਲ੍ਹ ਦੇ ਹਿਸਾਬ ਨਾਲ ਜਦੋਂ ਪੈਟਰੋਲ ਦੀ ਪ੍ਰਾਈਸਿਸ ਬਹੁਤ ਜ਼ਿਆਦਾ ਹੈਵੀ ਨੇ ਤੇ ਮਹੀਨੇ ਦਾ ਖਰਚਾ ਕਾਫੀ ਜ਼ਿਆਦਾ ਨਿਕਲ ਆਉਂਦਾ ਹੈ। ਤੇ ਦੂਸਰੀ ਤਰਫ ਅਗਰ ਤੁਹਾਡੇ ਕੋਲ ਇਲੈਕਟ੍ਰਿਕ ਸਕੂਟੀ ਹੈ, ਸਿਰਫ ਇਹਦੇ ਨਾਲ ਜਿਹੜੀ ਨਾ ਬਿਜਲੀ ਦੇ ਨਾਲ ਚਾਰਜਿੰਗ ਹੁੰਦੀ ਹੈ ਤੇ ਬਿਜਲੀ ਦਾ ਖਰਚਾ ਵੀ ਬਹੁਤ ਥੋੜ੍ਹਾ ਜਿਹਾ ਆਉਂਦਾ ਹੈ ਇਹਦੇ ਵਿੱਚ। ਤੇ ਇਸ ਵਾਸਤੇ ਅਗਰ ਤੁਸੀਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋ ਰੋਜ਼ ਦੇ ਖਰਚੇ ਦੇ ਹਵਾਲੇ ਨਾਲ, ਤੇ ਇਸ ਹਵਾਲੇ ਨਾਲ ਇਲੈਕਟ੍ਰਿਕ ਸਕੂਟੀ ਜਿਹੜੀ ਹੈ ਉਹ ਨੰਬਰ 1 ਤੇ ਆਉਂਦੀ ਹੈ। ਦੂਸਰੇ ਨੰਬਰ ਤੱਕ ਹਾਲੇ ਤੁਸੀਂ ਇਸ ਤਰ੍ਹਾਂ ਫੈਸਲਾ ਨਹੀਂ ਕਰਨਾ, ਸਾਰੀ ਗੱਲਾਂ ਸੁਣਨੀਆਂ ਨੇ। ਤੇ ਫਿਰ ਹੁਣ ਅਸੀਂ ਸਟਾਰਟਿੰਗ ਪ੍ਰਾਈਸ ਦੀ ਗੱਲ ਕਰ ਲਈਏ ਕਿ ਕਿਹੜੀ ਚੀਜ਼ ਜ਼ਿਆਦਾ ਸਸਤੀ ਮਿਲ ਰਹੀ ਹੈ। ਪੈਟਰੋਲ ਬਾਈਕ ਜਿਹੜੀ ਹੈ ਨਾ ਥੋੜ੍ਹੀ ਸਸਤੀ ਮਿਲ ਰਹੀ ਹੈ, ਮੁਖਤਲਿਫ ਕੰਪਨੀ ਮੁਖਤਲਿਫ ਰੇਟਾਂ ਦੇ ਨਾਲ ਜਿਹੜੇ ਹੈ ਨਾ ਮਾਰਕੀਟ 'ਚ ਅਵੇਲੇਬਲ ਨੇ। ਤੇ ਸਕੂਟੀ ਜਿਹੜੀ ਸ਼ੁਰੂ 'ਚ ਮਹਿੰਗੀ ਲੱਗਦੀ ਹੈ, ਲੇਕਿਨ ਜਿਹੜਾ ਤੁਸੀਂ ਐਕਸਟਰਾ ਪੈਸਾ ਦਿੰਦਾ ਹੈ ਬਾਅਦ ਵਿੱਚ, ਜਿਹੜੀ ਮਹੀਨੇ 2 ਮਹੀਨੇ ਤੁਸੀਂ ਸਕੂਟੀ ਚਲਾਉਂਦੇ ਹੋ ਤੇ ਉਹਦੇ ਵਿੱਚ ਸੇਵਿੰਗ ਦੇ ਨਾਲ ਇਹ ਖਰਚਾ ਵੀ ਪੈਟਰੋਲ ਬਾਈਕ ਦੇ ਹਿਸਾਬ ਵਾਲੇ ਨਾਲ ਤੁਹਾਡਾ ਪੂਰਾ ਹੋ ਜਾਂਦਾ ਹੈ। ਤੇ ਹੁਣ ਤੁਸੀਂ ਚੱਲਦੇ ਹਾਂ ਮੇਨਟੇਨੈਂਸ ਦੇ ਹਵਾਲੇ ਨਾਲ। ਮੇਨਟੇਨੈਂਸ ਬਹੁਤ ਹੀ ਇੰਪੋਰਟੈਂਟ ਹੁੰਦੀ ਹੈ। ਪੈਟਰੋਲ ਬਾਈਕ ਦੇ ਵਿੱਚ ਇੰਜਨ ਆਇਲ ਇਸਤੇਮਾਲ ਹੁੰਦਾ ਹੈ, ਚੇਂਜ ਹੁੰਦਾ ਹੈ ਔਰ ਟਿਊਨਿੰਗ ਵੀ ਹੁੰਦੀ ਹੈ, ਪਾਰਟਸ ਦਾ ਖਰਚਾ ਵੀ ਹੁੰਦਾ ਹੈ। ਲੇਕਿਨ ਇਲੈਕਟ੍ਰਿਕ ਸਕੂਟੀ ਦਾ ਨਾ ਹੀ ਇੰਜਨ ਹੁੰਦਾ ਹੈ ਤੇ ਇਹਦੀ ਮੇਨਟੇਨੈਂਸ ਦਾ ਖਰਚਾ ਵੀ ਨਹੀਂ ਹੁੰਦਾ। ਪਰ ਇੱਕ ਗੱਲ ਹੈ ਕਿ ਬੈਟਰੀ ਖਰਾਬ ਹੋ ਜਾਏ ਤੇ ਉਹ ਮਹਿੰਗੀ ਹੁੰਦੀ ਹੈ। ਇਸ ਲਈ ਸ਼ਾਰਟ ਟਰਮ ਵਿੱਚ ਜਿਹੜੀ ਇਲੈਕਟ੍ਰਿਕ ਸਕੂਟੀ ਸਸਤੀ ਪੈਂਦੀ ਹੈ, ਪਰ ਲੌਂਗ ਟਰਮ ਵਿੱਚ ਬੈਟਰੀ ਦਾ ਰਿਸਕ ਦਿੰਦਾ ਹੈ। ਤੇ ਇਸ ਵਾਸਤੇ ਅਗਰ ਤੁਸੀਂ ਇਲੈਕਟ੍ਰਿਕ ਸਕੂਟੀ ਲਓ ਤੇ ਇਹ ਲਾਜ਼ਮੀ ਖਿਆਲ ਰੱਖਣਾ ਕਿ ਤੁਸੀਂ ਅੱਛੀ ਕੰਪਨੀ ਦੀ ਲੈਣੀ ਹੈ ਜਿਹਦੀ ਬੈਟਰੀ ਟਾਈਮਿੰਗ ਵੀ ਅੱਛੀ ਹੋਵੇ। ਤੇ ਹੁਣ ਸਪੀਡ ਤੇ ਪਰਫਾਰਮੈਂਸ ਦੀ ਗੱਲ ਕਰ ਲੈਂਦੇ ਹਾਂ। ਪੈਟਰੋਲ ਬਾਈਕ ਫਾਸਟ ਹੁੰਦੀ ਹੈ ਤੇ ਲੌਂਗ ਡਿਸਟੈਂਸ ਵਾਸਤੇ ਬੈਸਟ ਹੈ, ਜਦਕਿ ਇਲੈਕਟ੍ਰਿਕ ਸਕੂਟੀ ਸਮੂਥ ਤੇ ਬਿਲਕੁਲ ਸਾਇਲੈਂਟ ਹੁੰਦੀ ਹੈ। ਨਾ ਇਹਦੀ ਜ਼ਿਆਦਾ ਸਪੀਡ ਹੁੰਦੀ ਹੈ ਤੇ ਨਾ ਹੀ ਇਹਦਾ ਸ਼ੋਰ ਸ਼ਰਾਬਾ ਇੱਦਾਂ ਹੁੰਦਾ ਹੈ। ਤੇ ਤੁਹਾਨੂੰ ਅਗਰ ਸਪੀਡ ਪਸੰਦ ਹੈ ਤਾਂ ਪੈਟਰੋਲ ਬਾਈਕ ਬੈਟਰ ਹੈ, ਤੇ ਅਗਰ ਤੁਸੀਂ ਸਮੂਥ ਤੇ ਸਿੰਪਲ ਰਾਈਡ ਕਰਨਾ ਚਾਹੁੰਦੇ ਹੋ ਤੇ ਫਿਰ ਤੁਹਾਡੇ ਵਾਸਤੇ ਇਲੈਕਟ੍ਰਿਕ ਸਕੂਟੀ ਜਿਹੜੀ ਆ ਉਹ ਅੱਛੀ ਹੈ। ਹੁਣ ਰੇਂਜ ਤੇ ਟੈਂਸ਼ਨ ਦੀ ਗੱਲ ਕਰ ਲੈਂਦੇ ਹਾਂ। ਪੈਟਰੋਲ ਬਾਈਕ ਵਿੱਚ ਜਦੋਂ ਮਰਜ਼ੀ ਤੇ ਜਿੱਥੋਂ ਮਰਜ਼ੀ ਤੁਸੀਂ ਪੈਟਰੋਲ ਜਿਹੜਾ ਹੈ ਪਵਾ ਸਕਦੇ ਹੋ। ਤੇ ਈਵੀ ਵਾਸਤੇ ਜਿਹੜੀ ਇਲੈਕਟ੍ਰਿਕ ਸਕੂਟੀ ਹੈ ਉਹਦੇ ਵਾਸਤੇ ਤੁਹਾਨੂੰ ਜਿਹੜਾ ਨਾ ਚਾਰਜਿੰਗ ਕਰਨੀ ਪੈਂਦੀ ਹੈ। ਪਾਕਿਸਤਾਨ ਦੇ ਵਿੱਚ ਅੱਜ ਕੱਲ੍ਹ ਲੋਡ ਸ਼ੈਡਿੰਗ ਵੀ ਅਰੂਜ 'ਤੇ ਹੈ, ਇਸ ਲਈ ਅਗਰ ਤੁਹਾਡੇ ਕੋਲ ਲੋਡ ਸ਼ੈਡਿੰਗ ਦਾ ਬੈਕਅਪ ਹੈ ਵਾਪਰ ਤੋਂ ਇਲਾਵਾ, ਤੇ ਇਸ ਲਈ ਫਿਰ ਤੁਸੀਂ ਇਲੈਕਟ੍ਰਿਕ ਸਕੂਟੀ ਲੈਣਾ। ਤੇ ਅਦਰਵਾਈਜ਼ ਤੁਹਾਡੇ ਵਾਸਤੇ ਮਸਲਾ ਬਣੇਗਾ ਕਿਉਂਕਿ ਇਹਦੀ ਚਾਰਜਿੰਗ ਵਾਸਤੇ 4-5-6 ਘੰਟੇ ਚਾਹੀਦੇ ਹੁੰਦੇ ਨੇ। ਇਨਵਾਇਰਨਮੈਂਟ ਦੇ ਹਵਾਲੇ ਨਾਲ ਅਗਰ ਤੁਹਾਡੀ ਤਬੀਅਤ ਕਿਸ ਤਰ੍ਹਾਂ ਦੀ ਹੈ, ਤੁਸੀਂ ਅਗਰ ਈਕੋ ਫਰੈਂਡਲੀ ਲੈਣਾ ਚਾਹੁੰਦੇ ਹੋ ਤਾਂ ਫਿਰ ਇਲੈਕਟ੍ਰਿਕ ਸਕੂਟੀ ਤੁਹਾਡੇ ਵਾਸਤੇ ਬਿਹਤਰ ਹੈ। ਨਾ ਇਹਦਾ ਧੂੰਆਂ ਹੁੰਦਾ ਹੈ ਤੇ ਨਾ ਇਹਦਾ ਸ਼ੋਰ। ਪੈਟਰੋਲ ਬਾਈਕ ਜਿਹੜੀ ਆ ਉਹ ਪੋਲਿਊਸ਼ਨ ਦਿੰਦੀ ਹੈ ਤੇ ਪੈਟਰੋਲ ਹਰ ਆਏ ਰੋਜ਼ ਜਿਹੜਾ ਨਾ ਮਹਿੰਗਾ ਵੀ ਹੁੰਦਾ ਜਾ ਰਿਹਾ ਹੈ। ਤੇ ਫਾਈਨਲ ਡਿਸੀਜਨ ਹੁਣ ਤੁਸੀਂ ਕੀ ਕਰਨਾ ਹੈ। ਜੇ ਤੁਸੀਂ ਰੋਜ਼ ਸ਼ਾਰਟ ਡਿਸਟੈਂਸ ਟਰੈਵਲ ਕਰਦੇ ਹੋ ਤੇ ਪੈਸਾ ਬਚਾਉਣਾ ਚਾਹੁੰਦੇ ਹੋ ਤਾਂ ਫਿਰ ਇਲੈਕਟ੍ਰਿਕ ਸਕੂਟੀ ਤੁਹਾਡੇ ਵਾਸਤੇ ਬੈਸਟ ਹੈ। ਅਗਰ ਤੁਹਾਡੇ ਕੋਲ ਤੁਸੀਂ ਲੌਂਗ ਡਿਸਟੈਂਸ ਕਰਨਾ ਹੁੰਦਾ ਹੈ, ਸਪੀਡ ਵੀ ਅੱਛੀ ਚਾਹੀਦੀ ਹੈ ਤੇ ਉਹਦੇ ਵਿੱਚ ਤੁਸੀਂ ਅੱਛਾ ਖਾਸਾ ਵਜ਼ਨ ਵੀ ਦੇਣਾ ਚਾਹੁੰਦੇ ਹੋ ਤੇ ਫਿਰ ਪੈਟਰੋਲ ਬਾਈਕ ਜਿਹੜੀ ਹੈ ਨਾ ਉਹ ਤੁਹਾਡੇ ਵਾਸਤੇ ਬਿਹਤਰ ਹੈ। ਜੇ ਵੀਡੀਓ ਪਸੰਦ ਆਈ ਤੇ ਤੁਹਾਨੂੰ ਇਹਨੂੰ ਲਾਈਕ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ ਤੇ ਕਮੈਂਟ ਵਿੱਚ ਤੁਸੀਂ ਦੱਸਣਾ ਹੈ ਕਿ ਤੁਸੀਂ ਇਲੈਕਟ੍ਰਿਕ ਸਕੂਟੀ ਖਰੀਦੋਗੇ ਜਾਂ ਪੈਟਰੋਲ ਬਾਈਕ। ਮੈਂ ਤੁਹਾਡੇ ਲਈ ਹੋਰ ਵੀ ਰੀਅਲ ਕੰਪੈਰੀਜ਼ਨ ਵੀਡੀਓ ਲੈ ਕਰ ਆਉਂਦਾ ਰਹੇਗਾ। ਅੱਲਾ ਹਾਫਿਜ਼।